रशिया की फौज का एक बंदा जब अपने मुल्क नूं छड़ के ते अपनी फौज नूं छड़ के यूके दे विच शरण लैण की कोशिश करता है। कुछ समय बाद खबर सामने आती है कि उस बंदे की हुण मौत हो चुकी है। एजेंसियां दसदियां ने कि यह मौत जो हुई वो अचानक हुई, अचनचेत हुई, लेकिन मेडिकल रिपोर्ट दसदी सी कि कोई पदार्थ उसनूं खुआ दिता गया सी। ए रशिया की रिपोर्ट सी, ए रशिया की कहानी सी। रशिया की कहानी का हवाला सिमरनजीत सिंह मान क्यों दे रहे ने? सिमरनजीत सिंह मान संगरूर तो मैंबर पार्लियामेंट श्रोमणी अकाली दल अमृतसर के प्रधान कहिंदे ने कि हो सकता है अवतार सिंह खंडा दे नाल भी कुछ इसे तरीके दे नाल होया होवे। सिमरनजीत सिंह मान ने अपने वल्लों एक खुली चिट्ठी लिखी है ब्रिटिश हाई कमिशन नूं। अपना कई तरीके दे वलवले उन्होंने उस दे विच शांत कीते ने, अपने कई तरीके दे उन्होंने सवाल कीते ने। सवाल कौम वल्लों है, सवाल उन्होंने परिवार वालों है, सवाल सिमरनजीत सिंह मान वालों है। हुण इन्हां सवालों के जवाब की हिंद सरकार देवेगी या यूके की सरकार देवेगी? कि मेडिकल रिपोर्ट परिवार तक कद पहुँचेगी? कि पोस्टमार्टम के दसिया जा सकता है कि किवें मौत हुई? इन्हां चीज़ों के सवाल भारत कद पहुँचणगे? यूके दीआं सिख संगतां तक तो दिते जा रहे हैं, भारत दे विच बैठी सिख कौम, भारत दे विच बैठीआं सिख संगतां नूं उन्हां दे परिवारक मैंबरां नूं कद मिलणगे? इस तों इलावा सिमरनजीत सिंह मान ने साफ तौर दे उत्ते कहा कि परिवार नूं जो इजाजत नहीं दिती जा रही अंतम संस्कार ते पहुँचण दी, इह मनुखी अधिकारां दे खिलाफ है। सिमरनजीत सिंह मान ने संसद के भी इस सवाल को चुकया तो उड़ीक कर रहे हैं कि हिंद सरकार जब जवाब देगी तो उस जवाब को संगत मोहरे रख के मोड़वा किहड़ा जवाब देना होएगा वह भी वेख्या जाएगा, वह भी उड़ीक की जाएगी। तुसीं सुनो सिमरनजीत सिंह मान का यह बयान, की कह रहे हैं वो। वाहिगुरू जी का खालसा, वाहिगुरू जी की फतेह। मैं सिमरनजीत सिंह मान पंथ का दास दिल्ली तो बोल रहे हैं और जिहड़ी खबर है वो उदासी जी है कि साढ़े योधे भाई अवतार सिंह खंडे का भोग 12 अगस्त को समैथिक गुरुद्वारे दे विच पै रहे हैं और उन्होंने हुकूमत ने 15 जून को शहीद कर दिता सीगा। शहीद तां कीता है कि ओह सरदार अमृत सिंह, अमृतपाल सिंह ते भारत से पंजाब दी सपोर्ट कर रहे सीगे, जिहड़ा कि हिंद दी हुकूमत नूं जरिया नहीं गया। और असी बड़ी कोशिश कीती है कि उन्हां दी माता ते उन्हां दी भैण ਨੂੰ ਬਰਤਾਨੀਆ ਵੀਜ਼ਾ ਦੇ ਦੇਵੇ ਜਿਹਦੇ ਕਰਕੇ ਉਹ ਦਰਸ਼ਨ ਤਾਂ ਕਰ ਸਕਣ ਆਪਣੇ ਪੁੱਤ ਦਾ ਆਖਰੀ, ਪਰ ਉਹ ਵੀ ਨਸੀਬ ਨਹੀਂ ਹੋਇਆ। ਜਦਕਿ ਮੈਂ ਮੈਂਬਰ ਪਾਰਲੀਮੈਂਟ ਹੁੰਦਿਆਂ ਜਿਹੜਾ ਬਰਤਾਨੀਆ ਦਾ ਇੱਥੇ ਹਾਈ ਕਮਿਸ਼ਨਰ ਹੈ ਉਹਨੂੰ ਬਹੁਤ ਸੋਹਣੀ ਚਿੱਠੀ ਲਿਖੀ ਸੀਗੀ ਕਿ ਇਹਦੀ ਪੂਰੀ ਤਫਤੀਸ਼ ਵੀ ਹੋਣੀ ਚਾਹੀਦੀ ਹੈ ਕਿ ਇਹਨਾਂ ਦੀ ਮੌਤ ਕਿਵੇਂ ਹੋਈ, ਕਿਉਂ ਕਰਕੇ ਇੱਕਦਮ ਤਾਂ ਕੈਂਸਰ ਕਿਸੇ ਨੂੰ ਹੁੰਦਾ ਨਹੀਂ। ਕੈਂਸਰ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ 2-3 ਸਾਲ ਚੱਲਦੀ ਰਹਿੰਦੀ ਹੈ। ਤਾਂ ਪਹਿਲਾਂ ਤਾਂ ਇਹਨਾਂ ਦੇ ਮਾਤਾ ਨੇ ਮੈਨੂੰ ਦੱਸਿਆ ਕਿ ਕਦੇ ਸ਼ਿਕਾਇਤ ਨਹੀਂ ਆਈ। ਫਿਰ ਬਰਤਾਨੀਆ ਦੇ ਵਿੱਚ ਇੱਕ ਹੋਰ ਵਾਕਿਆ ਹੋਇਆ ਕਿ ਇੱਕ ਲੈਫਟੀਨੈਂਟ ਕਰਨਲ ਰੂਸ ਦਾ ਸੀਗਾ ਜੋ ਰੂਸ ਤੋਂ ਥਿੜਕ ਕੇ ਉਸਨੇ ਬਰਤਾਨੀਆ ਦੇ ਵਿੱਚ ਪਨਾਹ ਲੈ ਲਈ ਸੀਗੀ ਅਤੇ ਉਸ ਲੈਫਟੀਨੈਂਟ ਕਰਨਲ ਨੂੰ ਰੂਸ ਦੀ ਏਜੰਸੀ ਨੇ ਇੱਕ ਬਹੁਤ ਜ਼ਹਿਰੀਲੀ ਚੀਜ਼ ਜਿਹਨੂੰ ਪੋਲੀਨੀਅਮ ਕਹਿੰਦੇ ਹੈ ਉਹ ਖਵਾਤੀ ਸੀਗੀ। ਹੁਣ ਪੋਲੀਨੀਅਮ ਜੇ ਸਿੱਕਰੀ ਦਾ ਦਾਣਾ ਦੇਖੋ ਉਹਦੇ ਤੋਂ ਵੀ ਜੇ ਛੋਟਾ ਪੋਲੀਨੀਅਮ ਦਾ ਦਾਣਾ ਕਿਸੇ ਨੂੰ ਖਾ ਦਈਏ ਇਹ ਐਡਾ ਜ਼ਹਿਰੀਲੀ ਹੈ ਕਿ ਉਸ ਸੱਜਣ ਦੀ ਮੌਤ ਹੋ ਜਾਂਦੀ ਹੈ। ਅਤੇ ਅਸੀਂ
ਬਰਤਾਨੀਆ ਦੇ ਹਾਈ ਕਮਿਸ਼ਨਰ ਨੂੰ ਪੂਰੀ ਚਿੱਠੀ ਲਿਖੀ ਹੋਈ ਹੈ ਕਿ ਇਹਦੀ ਉੱਥੋਂ ਤੱਕ ਤਫਤੀਸ਼ ਕਰੋ ਕਿ ਕਿਤੇ ਇਸ ਦੇ ਨਾਲ ਇਹੋ ਜਿਹਾ ਵਾਕਿਆ ਹਿੰਦ ਦੀ ਹਕੂਮਤ ਨੇ ਕੀਤਾ ਕਿ ਨਹੀਂ। ਜੋ ਕਰਕੇ ਸਾਨੂੰ ਸ਼ੱਕ ਹੈ ਕਿ ਦੀਪ ਸਿੰਘ ਸਿੱਧੂ ਨੂੰ ਵੀ ਮੂਸੇਵਾਲ ਸਾਹਿਬ ਨੂੰ ਵੀ ਸ਼ੱਕੀ ਤੌਰ ਦੇ ਉੱਤੇ ਉਹਨਾਂ ਦੀਆਂ ਮੌਤਾਂ ਹੋਈਆਂ। ਸਰਦਾਰ ਅਵਤਾਰ ਸਿੰਘ ਦੀ ਵੀ ਉਸੇ ਤਰ੍ਹਾਂ ਹੈਗੀ ਹੈ। ਪਰਮਜੀਤ ਸਿੰਘ ਪੰਜਵੜ ਦੀ ਲਾਹੌਰ ਪਾਕਿਸਤਾਨ ਵੀ ਉਹੋ ਜਿਹੀ ਹੈ। ਫਿਰ ਨਿੱਜਰ ਸਾਹਿਬ ਦੀ ਕੈਨੇਡਾ ਦੇ ਵਿੱਚ, ਰਿਪੂ ਦਮਨ ਸਿੰਘ ਮਲਿਕ ਦੀ ਕੈਨੇਡਾ ਦੇ ਵਿੱਚ, ਇਹ ਸਾਰੀਆਂ ਸ਼ੱਕੀ ਮੌਤਾਂ। ਇਹਨਾਂ ਸਾਰੀਆਂ ਬਾਰੇ ਅੱਜ ਮੈਂ ਇੱਕ ਸਵਾਲ ਪਾਰਲੀਮੈਂਟ ਦੇ ਵਿੱਚ ਦਰਜ ਕਰਾਇਆ ਕਿ ਮੈਂ ਇਹਦਾ ਜਵਾਬ ਹਿੰਦ ਦੇ ਗ੍ਰਹਿ ਵਜ਼ੀਰ ਅਤੇ ਵਿਦੇਸ਼ੀ ਵਜ਼ੀਰਾਂ ਤੋਂ ਮੰਗਿਆ ਕਿ ਮੈਨੂੰ ਦੱਸੋ ਕਿ ਇਹਨਾਂ ਸਾਰਿਆਂ ਦੀਆਂ ਮੌਤਾਂ ਕਿਵੇਂ ਹੋਈਆਂ ਹੈਗੀਆਂ ਅਤੇ ਕਿਵੇਂ ਹੋਈਆਂ ਹੈਗੀਆਂ। ਜੇ ਮੇਰੇ ਸਵਾਲ ਦਾ ਜਵਾਬ ਨਾ ਦਿੱਤਾ ਫਿਰ ਮੈਂ ਉਸ ਨੂੰ ਤੁਹਾਡੇ ਸਾਹਮਣੇ ਆਪਣੇ ਫੇਸਬੁੱਕ ਦੇ ਉੱਤੇ ਲੈ ਕੇ ਆਊਂਗਾ। ਮੇਰੀ ਅਪੀਲ ਹੈ ਸਾਰੇ ਸੱਜਣ ਜਿੰਨੇ ਵੀ ਹੋ ਸਕਦੇ ਹੈ ਭੋਗ ਦੇ ਸਮੇਂ ਉੱਥੇ ਪਹੁੰਚਣ ਅਤੇ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਘਰ ਵਾਲੇ ਹੈ ਉਹ ਬਰਤਾਨੀਆ ਦੇ ਸਿਟੀਜ਼ਨ ਹੈ ਅਤੇ ਉਹ ਬਰਤਾਨੀਆ ਜਾ ਰਹੇ ਸੀਗੇ ਪਰ ਹਵਾਈ ਜਹਾਜ਼ ਦੇ ਵਿੱਚ ਹੀ ਪੁਲਿਸ ਨੇ ਬਾਹਰ ਕੱਢ ਲਿਆ ਅਤੇ ਕਿਹਾ ਕਿ ਤੁਸੀਂ ਤਾਂ ਭੋਗ 'ਤੇ ਜਾ ਰਹੇ ਹੋ ਅਤੇ ਅਸੀਂ ਭੋਗ 'ਤੇ ਕਿਸੇ ਨੂੰ ਨਹੀਂ ਜਾਣ ਦੇਣਾ। ਹੁਣ ਸਾਡੇ ਸਿੱਖਾਂ ਦੀ ਆਜ਼ਾਦੀ ਦੇ ਨਾਲ ਇਸ ਤਰ੍ਹਾਂ ਖੇਲ ਕਰਨਾ ਮੈਂ ਜਾਇਜ਼ ਨਹੀਂ ਸਮਝਦਾ ਹੈਗਾ। ਤਾਂ ਮੈਂ ਵਾਹਿਗੁਰੂ ਸਾਹਿਬ ਕੋਲੇ ਅਰਦਾਸ ਕਰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਸਰਦਾਰ ਅਵਤਾਰ ਸਿੰਘ ਨੂੰ ਜਿੰਨੀ ਉਹਨੇ ਸੇਵਾ ਕੀਤੀ ਹੈ ਕੌਮ ਦੀ ਉਹਦੀ ਸੇਵਾ ਨੂੰ ਕਬੂਲ ਕਰਿਓ ਅਤੇ ਆਪਣੇ ਚਰਨਾਂ 'ਚ ਲਾ ਕੇ ਰੱਖਿਓ। ਇਹਨਾਂ ਸ਼ਬਦਾਂ ਦੇ ਨਾਲ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਥੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ 12 ਅਗਸਤ ਨੂੰ ਅਵਤਾਰ ਸਿੰਘ ਖੰਡਾ ਹੋਣਾ ਦਾ ਜੋ ਫਿਊਨਰਲ ਹੈ ਉਹ ਬਰਮਿੰਗਮ ਵਿਖੇ ਹੋਣ ਜਾ ਰਿਹਾ ਹੈ। ਪਰਿਵਾਰ ਇੱਥੇ ਆਉਣਾ ਚਾਹੁੰਦਾ ਸੀ, ਜਦੋਂ ਜਹਿਦ ਨਿਰੰਤਰ ਜਾਰੀ ਸੀ, ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਮਾਤਾ ਜੀ ਅਤੇ ਉਹਨਾਂ ਦੀ ਭੈਣ ਜੀ ਅੰਤਿਮ ਦਰਸ਼ਨ ਕਰ ਸਕਣ। ਅਕਾਲ ਚੈਨਲ ਜਿਸ ਵੇਲੇ ਆਪਣੀ ਰਿਪੋਰਟ ਆਪਣੇ ਤੁਹਾਡੇ ਤੱਕ ਪਹੁੰਚਾ ਰਿਹਾ, ਰਿਕਾਰਡ ਕਰ ਰਿਹਾ, ਤਦ ਤੱਕ ਅਸੀਂ ਇਹ ਪੁਸ਼ਟੀ ਕਰ ਸਕਦੇ ਹਾਂ ਕਿ ਹਾਲੇ ਤੱਕ ਇਸੇ ਤਰੀਕੇ ਦੀ ਕੋਈ ਅਪਡੇਟ ਇਸ ਬਾਬਤ ਨਹੀਂ ਆਈ ਹੈ। ਲੇਕਿਨ ਫਿਰ ਵੀ ਉਮੀਦ ਕਰਦੇ ਹਾਂ, ਅਰਦਾਸਾਂ ਕਰਦੇ ਹਾਂ ਕਿ ਪਰਿਵਾਰ ਜਿਨ੍ਹਾਂ ਸਮਿਆਂ ਤੋਂ ਨਿਕਲ ਰਿਹਾ ਹੈ ਅਕਾਲ ਪੁਰਖ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਹਿਰਾਲ ਬੀਤੇ ਸਮਿਆਂ ਦੇ ਵਿੱਚ ਹੋਈਆਂ ਜਿੰਨੀਆਂ ਕੁ ਵੀ ਮੌਤਾਂ ਰਹੀਆਂ ਨੇ, ਭਾਵੇਂ ਅਸੀਂ ਦੀਪ ਸਿੰਘ ਸਿੱਧੂ ਦੀ ਗੱਲ ਕਰੀਏ, ਭਾਵੇਂ ਅਸੀਂ ਗੱਲ ਕਰੀਏ ਨਿੱਜਰ ਸਾਹਿਬ ਦੀ, ਭਾਵੇਂ ਅਸੀਂ ਗੱਲ ਕਰੀਏ ਪੰਜਵੜ ਸਾਹਿਬ ਦੀ, ਅਜਿਹੇ ਜੋ ਨਾਮ ਨੇ ਜੋ ਸੰਘਰਸ਼ ਦੇ ਵਿੱਚ ਆਪਣੇ ਵੱਲੋਂ ਸਮਾਂ ਦਿੰਦੇ ਰਹੇ ਨੇ, ਆਪਣਾ ਜਿਹੜਾ ਨੇ ਯੋਗਦਾਨ ਦਿੱਤਾ ਹੈ, ਅਜਿਹੇ ਨਾਵਾਂ ਦੇ ਵਿੱਚ ਹੁਣ ਅਵਤਾਰ ਸਿੰਘ ਖੰਡਾ ਦਾ ਵੀ ਨਾਮ ਸ਼ੁਮਾਰ ਹੋ ਚੁੱਕਿਆ ਹੈ। ਕਿਉਂਕਿ ਕਈ ਜਥੇਬੰਦੀਆਂ ਇਹ ਮੰਨਦੀਆਂ ਨੇ ਕਿ ਸਰਕਾਰਾਂ ਦੀ ਸਾਜਿਸ਼ ਹੈ ਕਿ ਸਿੰਘਾਂ ਨੂੰ ਇਸ ਤਰੀਕੇ ਦੇ ਨਾਲ ਹੀ ਖਤਮ ਕੀਤਾ ਜਾ ਸਕਦਾ ਹੈ। ਇਹ ਸਿਮਰਜੀਤ ਸਿੰਘ ਮਾਨ ਅਤੇ ਕਈ ਜਥੇਬੰਦੀਆਂ ਮੰਨਦੀਆਂ ਨੇ। ਦਿਓ ਇਜਾਜ਼ਤ, ਧੰਨਵਾਦ।